بسم الله الرحمن الرحيم. السلام علیکم ورحمۃ اللہ. بیدار ہو کر میرے سلام کا جواب دیجئے. السلام علیکم ورحمۃ اللہ وبرکاتہ. ماشاءاللہ میرے استاد محترم وکیل صحابہ خطیب ایشیا حضرت مولانا قاری عبدالحفیظ صاحب فیصل آبادی اسٹیج پر ماشاءاللہ موجود ہیں, جلوہ فروز ہیں, جیسا کہ میرے بھائی, یہ میرے بھائی لگتے ہیں کیونکہ ہم دونوں ہی قاری صاحب کے شاگرد ہیں. میرے بھائی قاری یعقوب صاحب ماشاءاللہ اور مفتی طلحہ صاحب, قاری صاحب کے لخت جگر میرے بھائی مفتی طلحہ ثناء الحفیظ صاحب ماشاءاللہ اسٹیج پر موجود ہیں. تو میں آپ حضرات کے سامنے سب سے پہلے حمد باری تعالیٰ پڑھوں گا, جس اشار کی سمجھ آئے محبت سے کیا کہنا ہے ذرا بلند آواز سے کہیے سبحان اللہ, ذرا زور سے, پیچھے سے آواز نہیں آئی بھائی, بلند آواز سے کہیں سبحان اللہ. میں اپنے استاد جی کی موجودگی میں استاد جی کا لکھا ہوا کلام, استاد جی کی لکھی ہوئی ایک ربائی ہے, پڑھوں گا انشاءاللہ. محبت سے آپ نے زور سے کہنا ہے سبحان اللہ. میرے استاد جی فرماتے ہیں, زید میں ہیرے تراشتا ہوں, ہیرے ماشاءاللہ, یہ سارے ماشاءاللہ سادی اسٹیج بڑا مہنگا جی, یہ سارے ہیرے بیٹھے سارے ماشاء اللہ. تو استاد جی مجھے استاد جی نے ایک الگ ہی لقب دیا. استاد جی کہتے اے میرا بٹیرا, باقی سارے ہیرے تو میں استاد جی دا بٹیرا. تے استاد جی کی لکھتے ہیں ذرا توجہ فرمانا, بن تیرے کہیں میرے مولا. بلند آواز سے کہیے سبحان اللہ. بن تیرے کہیں سر کو جھکایا نہیں کرتے, بن تیرے کہیں سر کو جھکایا نہیں کرتے, اور تیرا در چھوڑ کر کہیں جایا نہیں کرتے, تیرا در چھوڑ کر کہیں جایا نہیں کرتے. استاد جی کی لکھ دینے, اور تو مان لے یا نہ مانے تیری مرضی ہے, ہم بھی ہر ایک کو معبود بنایا نہیں کرتے, ہم بھی ہر ایک کو معبود بنایا نہیں کرتے, اور جس حمد و نعت سے شرک کی بدبو آتی ہو, قاری ایسی ہم دو نعت سنایا نہیں کرتے, قاری ایسی ہم دو نعت سنایا نہیں کرتے. اور استاد جی کی لکھ دینے, استاد جی ایک حمد پڑھ دینے اللہ دی شان تے, کچھ اشار پڑھ دینے. تو استاد جی کی کہندے نے, مشرک کہندا ہے زندیاں نو مار دیوے ڈبی بیڑی تار دیوے, زندیاں نو مار دیوے ڈبی بیڑی تار دیوے, ساریاں توفیقاں ہیں یارویں والے پیر نو. توبہ نعوذ باللہ. لیکن استاد جی آخر میرے کو سنو, استاد جی کا بٹیرا بول رہا ہوں, میرے کو سنو. استاد جی کی لکھتے ہیں, استاد جی کہتے ہیں زندیاں نو مار دیوے, زندیاں نو مار دیوے ڈبی بیڑی تار دیوے, زندیاں نو مار دیوے ڈبی بیڑی تار دیوے. سمجھ آئے کہ پوری کلونی کے اندر سبحان اللہ کی گونج پیدا ہونی چاہیے. زندیاں نو مار دیوے ڈبی بیڑی تار دیوے, ساریاں توفیقاں ہیں شاہ قدیر نو, ساریاں توفیقاں ہیں شاہ قدیر نو, بلے بلے پیار تیرا, بلے بلے پیار تیرا, پٹھا کم کار تیرا, بلے بلے پیار تیرا, پٹھا کم کار تیرا, کیوں چا برباد کیتے اپنے زمین نو. زندیاں نو مار دیوے ڈبی بیڑی تار دیوے, ساریاں توفیقاں ہیں شاہ قدیر نو. تے استاد جی کی لکھتے ہیں, بہت تیز ہو گئی گڈی, ہولی ہولی ذرا چلے بھائی. استاد جی کی لکھتے ہیں بھائی, محبت کرو ذرا. کیوں چا برباد کیتے اپنے ضمیر نو, کیوں چا برباد کیتے اپنے
ਸਕਦਾ ਬਿਦਤੀ ਅੱਲਾ ਦੀ ਤੋਹੀਦ ਨੂੰ ਰੋਕ ਨਹੀਂ ਹੋ ਸਕਦਾ ਬਿਦਤੀ ਅੱਲਾ ਦੀ ਤੋਹੀਦ ਨੂੰ ਮੱਥੇ ਉੱਤੇ ਵੱਟ ਪਵੇ ਕਲੇਜੇ ਵਿੱਚ ਸੱਟ ਪਵੇ ਮੱਥੇ ਉੱਤੇ ਵੱਟ ਪਵੇ ਕਲੇਜੇ ਵਿੱਚ ਸੱਟ ਪਵੇ ਸੁਣ ਜਦੋਂ ਲੈਂਦਾ ਹੈ ਨਾਰਾ ਤਕਦੀਰ ਨੂੰ ਸੁਣ ਜਦੋਂ ਲੈਂਦਾ ਹੈ ਨਾਰਾ ਤਕਦੀਰ ਨੂੰ ਜ਼ਿੰਦਿਆਂ ਨੂੰ ਸੁਣ ਜਦੋਂ ਲੈਂਦਾ ਹੈ ਨਾਰਾ ਤਕਬੀਰ ਨੂੰ ਜ਼ਿੰਦਗੀਆਂ ਨੂੰ ਮੈਂ ਫਿਰ ਪੜੂੰਗਾ ਉਸਤਾਦ ਜੀ ਕਿਆ ਲਿਖਤੇ ਹੈ ਸ਼ਹਿਦ ਜਿਵੇਂ ਪਚਦਾ ਨਹੀਂ ਕੁੱਤੜੇ ਪਲੀਰ ਨੂੰ ਸ਼ਹਿਦ ਜਿਵੇਂ ਪਚਦਾ ਨਹੀਂ ਕੁੱਤੜੇ ਪਲੀਦ ਨੂੰ ਉਹ ਬਿਦਤੀ ਪਚਾ ਨਾ ਸਕੇ ਰੱਬ ਦੀ ਤੋਹੀਦ ਨੂੰ ਬਿਦਤੀ ਪਚਾ ਨਾ ਸਕੇ ਰੱਬ ਦੀ ਤੋਹੀਦ ਨੂੰ ਕਾਲਜੇ ਤੇ ਸੱਟ ਪਵੇ ਉਹ ਪੱਥੇ ਵਿੱਚ ਵੱਟ ਪਵੇ ਜਦੋਂ ਸੁਣ ਲੈਣਾ ਉਹ ਨਾਰਾ ਬੱਲੇ ਬੱਲੇ ਉਸਤਾਦ ਜੀ ਕੀ ਲਿਖਦੇ ਨੇ ਬੱਲੇ ਬੱਲੇ ਪਿਆਰ ਤੇਰਾ ਬੱਲੇ ਬੱਲੇ ਪਿਆਰ ਤੇਰਾ ਪੁੱਠਾ ਕੰਮ ਕਾਰ ਤੇਰਾ ਬੱਲੇ ਬੱਲੇ ਪਿਆਰ ਤੇਰਾ ਪੁੱਠਾ ਕੰਮ ਕਾਰ ਤੇਰਾ ਕਿਉਂ ਚ ਬਰਬਾਦ ਕੀਤੇ ਆਪਣੇ ਜ਼ਮੀਰ ਨੂੰ ਜ਼ਿੰਦਿਆਂ ਨੂੰ ਮਾਰ ਦੇਵੇ ਜ਼ਿੰਦਿਆਂ ਨੂੰ ਮਾਰ ਦੇਵੇ ਬੁੱਧੀ ਬੇੜੀ ਤਾਰ ਦੇਵੇ ਜ਼ਿੰਦਿਆਂ ਨੂੰ ਮਾਰ ਦੇਵੇ ਬੁੱਧੀ ਬੇੜੀ ਤਾਰ ਦੇਵੇ ਸਾਰੀਆਂ ਤੋਫੀਕਾਂ ਹੈ ਜ਼ਾਤੇ ਕਦੀਰ ਨੂੰ ਨਾਤ ਰਸੂਲ ਮਕਬੂਲ ਸੱਲੱਲਾਹੁ ਅਲੈਹਿ ਵਸੱਲਮ ਜ਼ਰਾ ਮੁਹੱਬਤ ਸੇ ਕਹੀਏ ਸੁਭਾਨ ਅੱਲਾਹ ਡਰ ਗਏ ਹੋ ਪਿਛਲੇ ਮੇਰਾ ਖਿਆਲ ਤਬਦੀਲੀ ਆ ਗਈ ਮੇਰਾ ਜ਼ੋਰ ਨਾ ਕਿਹੋ ਸੁਭਾਨ ਅੱਲਾਹ ਸਾਨੂੰ ਇਹ ਤਬਦੀਲੀ ਨਹੀਂ ਚਾਹੀਦੀ ਸਾਨੂੰ ਜਿਹੜੀ ਤਬਦੀਲੀ ਚਾਹੀਦੀ ਜ਼ਰਾ ਸੁਣਾਵਾਂ ਉਸਤਾਦ ਜੀ ਇੱਕ ਇਹਨਾਂ ਨੂੰ ਤਬਦੀਲੀ ਦੱਸਦਾ ਸਾਨੂੰ ਕਿਹੜੀ ਚਾਹੀਦੀ ਬਾਅਦ ਚੋਂ ਇਨਸ਼ਾਅੱਲਾ ਉਸਤਾਦ ਜੀ ਦੀ ਨਾਤ ਪੜਾਂਗਾ ਜਬ ਕੌਮ ਪੈਗੰਬਰ ਕੀ ਸੀਰਤ ਅਪਣਾਏਗੀ ਜਬ ਕੌਮ ਪੈਗੰਬਰ ਕੀ ਸੀਰਤ ਅਪਣਾਏਗੀ ਤਬਦੀਲੀ ਆਏਗੀ ਤਬਦੀਲੀ ਆਏਗੀ ਕੁਰਾਨ ਮੁਕੱਦਸ ਕੋ ਸੀਨੇ ਸੇ ਲਗਾਏਗੀ ਤਬਦੀਲੀ ਆਏਗੀ ਤਬਦੀਲੀ ਆਏਗੀ ਕਹੋ ਜਰਾ ਸੁਭਾਨ ਅੱਲਾ ਜਰਾ ਦੋਵੇਂ ਹੱਥ ਚੁੱਕ ਕੇ ਕਹੋ ਸੁਭਾਨ ਅੱਲਾ ਨੇ ਜਿਹਨੂੰ ਦੋਵੇਂ ਬਾਹਾਂ ਦਿੱਤੀਆਂ ਕਹੋ ਸੁਭਾਨ ਅੱਲਾ ਮਾਸ਼ਾ ਅੱਲਾ ਉਸਤਾਦ ਜੀ ਕੀ ਲਿਖਦੇ ਨੇ ਜਰਾ ਤਵੱਜੋ ਫਰਮਾਣਾ ਇਹ ਮੈਂ ਆਪਣੀ ਮਰਜ਼ੀ ਉਹ ਨਾਤ ਨਹੀਂ ਪੜ੍ਹਨੀ ਜਿਹੜੀ ਮੇਰੇ ਉਸਤਾਦ ਜੀ ਨੇ ਮੈਨੂੰ ਹੁਕਮ ਦਿੱਤਾ ਹੈ ਮੈਂ ਉਹ ਨਾਤ ਪੜ੍ਹਨ ਲੱਗਾ ਉਸਤਾਦ ਜੀ ਲਿਖਦੇ ਨੇ ਚੰਨ ਮੇਰੇ ਹਜ਼ੂਰ ਤੇ ਮੰਨਣਾ ਪਏਗਾ ਜ਼ਰੂਰ ਤੇ ਇਨਸ਼ਾਅੱਲਾ ਸਾਰਿਆਂ ਨੂੰ ਮੰਨਣਾ ਪਏਗਾ ਉਸਤਾਦ ਜੀ ਇਹ ਸ਼ੁਰੂ ਵੀ ਉਸਤਾਦ ਜੀ ਕਰਨਗੇ ਇਨਸ਼ਾਅੱਲਾ ਹਾਂ ਭਾਈ ਜਾਗਦੇ ਹੋ ਪੈਸੇ ਇਹਨਾਂ ਨੂੰ ਦੇਣੇ ਨੇ ਤੁਸੀਂ ਨਾਥ ਖਾਨਾ ਨੂੰ ਮੁਹੱਬਤ ਪਿਆਰ ਮੇਰੀ ਤੇ ਖਿਦਮਤ ਨਾਥ ਖਾਨਾ ਦੀ ਉੱਠ ਕੇ ਮੇਰਾ ਪੁੱਤਰ ਕਰਨ ਜ਼ਰਾ ਹਿੰਮਤ ਚੰਨ ਮੇਰੇ ਹਜ਼ੂਰ ਮੰਨਣਾ ਪਏਗਾ ਜ਼ਰੂਰ ਚੰਨ ਮੇਰੇ ਹਜ਼ੂਰ ਚੰਨ ਮੇਰੇ ਹਜ਼ੂਰ ਚੰਨ ਮੇਰੇ ਹਜ਼ੂਰ ਚੰਨ ਮੇਰੇ ਹਜ਼ੂਰ ਚੰਨ ਮੇਰੇ ਮੇਰਾ ਦਿਲ ਕਰਦਾ ਸਾਰੀ ਰਾਤ ਇਹ ਪੜਦਾ ਜ਼ਰੂਰ ਮੰਨਣਾ ਪਏਗਾ ਜ਼ਰੂਰ ਕੋਈ ਨਹੀਂ ਉਹਦੀ ਸ਼ਾਨ ਦਾ ਚੰਨ ਮੇਰੇ ਹਜ਼ੂਰ ਚੰਨ ਮੇਰੇ ਹਜ਼ੂਰ ਮੰਨਣਾ
ਟੱਪੇਗਾ ਜ਼ਰੂਰ ਕੋਈ ਨਹੀਂ ਉਹਦੀ ਸ਼ਾਨ ਦਾ ਮੇਰੀ ਅੱਖੀਆਂ ਦਾ ਨੂਰ ਮੇਰੀ ਅੱਖੀਆਂ ਦਾ ਨੂਰ ਮੇਰੀ ਅੱਖੀਆਂ ਦਾ ਨੂਰ ਮੇਰੇ ਦਿਲ ਦਾ ਸੁਰੂਰ ਕੋਈ ਨਹੀਂ ਉਹਦੀ ਸ਼ਾਨ ਦਾ ਕਹਿ ਦਿਓ ਸੁਭਾਨ ਅੱਲਾਹ ਚੰਨ ਮੇਰੇ ਹਜ਼ੂਰ ਚੰਨ ਮੇਰੇ ਹਜ਼ੂਰ ਚੰਨ ਮੇਰੇ ਹਜ਼ੂਰ ਮੰਨਣਾ ਪਏਗਾ ਜ਼ਰੂਰ ਕੋਈ ਨਹੀਂ ਉਹਦੀ ਸ਼ਾਨ ਦਾ ਉਸਦੀ ਜੁੱਤੀ ਤੋਂ ਪੱਗ ਮੈਂ ਵਾਰਾ ਅੱਜ ਨਾ ਹੱਕ ਅਦਾਈ ਉਸਦੀ ਜੁੱਤੀ ਤੋਂ ਉਸਦੀ ਜੁੱਤੀ ਤੋਂ ਪੱਗ ਮੈਂ ਵਾਰਾ ਅੱਜ ਨਾ ਹੱਕ ਅਦਾਈ ਸਾਰੀ ਜਮਾਤ ਹੈਸ਼ ਕਬੀਲਾ ਨਾਲ ਪੈਣਾ ਬਾਈ ਅੱਜ ਲੱਥਾ ਨਹੀਂ ਚਾ ਅੱਜ ਲੱਥਾ ਨਹੀਂ ਚਾ ਅੱਜ ਲੱਥਾ ਨਹੀਂ ਚਾ ਮੇਰੇ ਸੋਹਣੇ ਪੀਲਾ ਸੋਹਣੇ ਵੀਰਾ ਅਜ ਲੱਥਾ ਨਹੀਂ ਚਾ ਅਜ ਲੱਥਾ ਨਹੀਂ ਚਾ ਅਜ ਲੱਥਾ ਨਹੀਂ ਚਾ ਮੇਰੇ ਸੋਹਣੇ ਵੀਰਾ ਕੋਈ ਨਹੀਂ ਉਹਦੀ ਸ਼ਾਨ ਦਾ ਮੇਰੀ ਅੱਖੀਆਂ ਦਾ ਨੂਰ ਮੇਰੀ ਅੱਖੀਆਂ ਦਾ ਨੂਰ ਮੇਰੀ ਅੱਖੀਆਂ ਦਾ ਨੂਰ ਮੇਰੇ ਦਿਲ ਦਾ ਸੁਰੂਰ ਕੋਈ ਨਹੀਂ ਉਹਦੀ ਸ਼ਾਨ ਦਾ ਕੋਈ ਨਹੀਂ ਉਹਦੀ ਸ਼ਾਨ ਦਾ ਚੰਨ ਮੇਰੇ ਹਜ਼ੂਰ ਚੰਨ ਮੇਰੇ ਹਜ਼ੂਰ ਚੰਨ ਮੇਰੇ ਹਜ਼ੂਰ ਮੰਨਣਾ ਪਏਗਾ ਜ਼ਰੂਰ ਕੋਈ ਨਹੀਂ ਉਹਦੀ ਸ਼ਾਨ ਦਾ ਹੁਜਰਾ ਜਿਸ ਦਾ ਜਦ ਵੀ ਖੁੱਲਿਆ ਅੱਗੋ ਮੁਹੰਮਦ ਦਿਸਦਾ ਹੁਜਰਾ ਜਿਸ ਦਾ ਜਦ ਵੀ ਖੁੱਲਿਆ ਅੱਗੋ ਮੁਹੰਮਦ ਦਿਸਿਆ ਹੁਜਰਾ ਜਿਸ ਦਾ ਜਦ ਵੀ ਖੁੱਲਿਆ ਅੱਗੋ ਮੁਹੰਮਦ ਦਿਸਿਆ ਜ਼ੋਰ ਸੇ ਬੋਲੋ ਪਿਆਰ ਸੇ ਬੋਲੋ ਹੱਕ ਬਲਾਏ ਕਿਸ ਦਾ ਜ਼ੋਰ ਸੇ ਬੋਲੋ ਪਿਆਰ ਸੇ ਬੋਲੋ ਜ਼ੋਰ ਸੇ ਬੋਲੋ ਪਿਆਰ ਸੇ ਬੋਲੋ ਹੱਕ ਬਲਾ ਹੈ ਕਿਸ ਦਾ ਉੱਚੀ ਅੰਮੀ ਹੈ ਸ਼ਾਦੀ ਜ਼ਾਤ ਉੱਚੀ ਅੰਮੀ ਹੈ ਸ਼ਾਦੀ ਜ਼ਾਤ ਉੱਚੀ ਅੰਮੀ ਹੈ ਸ਼ਾਦੀ ਜ਼ਾਤ ਉੱਚੀ ਹੈ ਸ਼ਾਦੀ ਜ਼ਾਤ ਉੱਚੀ ਹੈ ਸ਼ਾਦੀ ਜ਼ਾਤ ਬੋਲੇ ਕੋਈ ਨਾ ਗਲਤ ਬਾਤ ਕੋਈ ਨਹੀਂ ਉਹਦੀ ਸ਼ਾਨ ਦਾ ਚੰਨ ਮੇਰੇ ਹਜ਼ੂਰ ਚੰਨ ਮੇਰੇ ਹਜ਼ੂਰ ਚੰਨ ਸਾਰੇ ਬੰਦੇ ਉਸਤਾਦ ਜੀ ਦੀ ਸ਼ਾਗਿਰਦੀ ਚ ਆ ਜਾਓ ਜ਼ਰਾ ਪੜੋ ਚੰਨ ਮੇਰੇ ਚੰਨ ਮੇਰੇ ਹਜ਼ੂਰ ਮੰਨਣਾ ਪਏਗਾ ਜ਼ਰੂਰ ਕੋਈ ਨਹੀਂ ਉਹਦੀ ਸ਼ਾਨ ਦਾ ਨਾਤ ਨਬੀ ਦੀ ਪੜਦਾ ਪੜਦਾ ਜੇਕਰ ਮੈਂ ਮਰ ਜਾਵਾਂ ਨਾਤ ਨਬੀ ਦੀ ਨਾਤ ਨਬੀ ਦੀ ਪੜਦਾ ਪੜਦਾ ਜੇਕਰ ਮੈਂ ਮਰ ਜਾਵਾਂ ਖੁਦਾ ਦੀ ਸਾ ਸਵਾਰੀ ਰੱਬ ਤੋਂ ਇੱਜ਼ਤ ਪਾਵਾਂ ਨਾਤ ਨਬੀ ਦੀ ਪੜਦਾ ਪੜਦਾ ਜੇਕਰ ਮੈਂ ਮਰ ਜਾਵਾਂ ਕਸਮ ਖੁਦਾ ਦੀ ਸੌ ਸਵਾਰੀ ਕਸਮ ਖੁਦਾ ਦੀ ਸੌ ਸਵਾਰੀ ਰੱਬ ਦਾ ਸ਼ੁਕਰ ਮਨਾਵਾਂ ਬਣਕਾਰੀ ਦੀ ਗੱਲ ਬਣਕਾਰੀ ਦੀ ਗੱਲ ਬਣਕਾਰੀ ਦੀ ਗੱਲ ਬਣਕਾਰੀ ਦੀ ਗੱਲ ਹੋਵੇ ਰੱਬ ਦਾ ਫਜ਼ਲ ਕੋਈ ਨਹੀਂ ਉਹਦੀ ਸ਼ਾਨ ਦਾ ਚੰਨ ਮੇਰੇ ਹਜ਼ੂਰ ਚੰਨ ਮੇਰੇ ਹਜ਼ੂਰ ਚੰਨ ਮੇਰੇ ਹਜ਼ੂਰ ਮੰਨਣਾ ਪਏਗਾ ਜ਼ਰੂਰ ਕੋਈ ਨਹੀਂ ਉਹਦੀ ਸ਼ਾਨ ਦਾ ਔਰ ਆਖਿਰ ਤੇ ਮੈਂ ਆਪਣੇ ਉਸਤਾਦ ਜੀ ਦੇ ਨਾਲ ਮੈਂ ਆਪਣਾ ਪਿਆਰ ਦੱਸਣਾ ਚਾਹੁੰਦਾ ਇਹ ਮੇਰਾ ਜ਼ੋਕ ਹੈ ਜਿਹੜਾ ਮੈਂ ਜੋ ਲਿਖਿਆ ਹੈ ਮੇਰੇ ਉਸਤਾਦ ਜੀ ਵਾਸਤੇ ਮੈਂ ਕੁਛ ਇਸ਼ਾਰ ਲਿਖੇ ਨੇ ਜ਼ਰਾ ਤੁਸੀਂ ਮੇਰੇ ਨਾਲ ਮੁਹੱਬਤ ਪਿਆਰ ਕਰਨਾ ਤੇ ਜ਼ੋਰ ਦੇ ਨਾਲ ਕਹਿਣਾ ਹੈ ਸੁਭਾਨ ਅੱਲਾਹ ਜੋ ਮੈਂ ਲਿਖਿਆ ਹੈ ਮੁਹੱਬਤ ਰਹਾ
मेरे कारी जे आ कोई मिनू लबे आई नहीं, मेरे जो मैं हूं आखा तो पिछों कोई बंदा नारा लावे मेरे कारी माशाल्लाह। मेरे भाई कारी यकूब साहब ने मेनू 500 का नोट दिता है, कहते इना जुमला प्यारा लगा है माशाल्लाह। कारी साहब मैं खर्चना नहीं, इन्हू मैं फ्रेम करा के रख लेना। यह मेरे भरा वड्डे ने मेनू माशाल्लाह दिता है 500 का नोट। मेरे कारी जया कोई मिनू लबे आई नहीं, मेरे कारी जया कोई मिनू लबे आई नहीं, कदी एना मिनू किते पिछे छड़े आई नहीं। ए जुमला मैं की कह गया, मेरे उस्ताद जी हर जगह ते मेनू नाल लै जांदे ने। मैं कारी साहब दा उस्ताद जी दा रफीके सफर बन गया, हर जगह ते जिथे भी जाना उस्ताद जी ने पूरे पाकिस्तान दे अंदर उस्ताद जी मेनू नाल लेके जांदे। ते मैं क्या मेरे कारी जिया कोई मेनू लबे आई नहीं, कदी एना मेनू किते पिछे छड़े आई नहीं, कदी एना मेनू किते पिछे छड़े आई नहीं। अपना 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 हर दा अंदाज़े, अपना अपना हर दा अंदाज़े, सब नाल सोनी मेरे कारी दी आवाज़े, सब नाल सोनी मेरे नाराए तकबीर, नाराए तकबीर, जीवे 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 जीवे। अपना अपना हर दा अंदाज़े, सब नालो सोनी मेरे कारी दी आवाज़े। किवें वकुल सलाम अलैकुम, वकुल सलाम अलैकुम, वकुल सलाम अलैकुम। अबू बकर बिलाल नो जाके मेरा सलाम आखी, जिवें तुसी सलाम आखदे हो नमाज दे अंदर, सलाम अलैना वाला इबादिल्लाह सालिहीन। अबू बकर ते सलाम होण, तेरे उमर ते सलाम होण, तेरे उस्मान ते सलाम होण, तेरे अली ते सलाम होण, तेरी आयशा ते सलाम होण, तेरे हफ्ता ते सलाम होण, तेरे तलहा ते सलाम होण, तेरे जुबैर ते सलाम होण। सलाम अलैना वअला इबादिल्लाह सालिहीन। ते उस्ताद जी मैं फिर क्यों ना पढ़ा, والقلم وما يسطرون